पंजाबी स्टडी पॉइंट 60 थी। वेख रहे सारे ही व्यूअर्स का इस चैनल पर एक बार फिर बहुत बहुत स्वागत। मैं अमरजीत कौर अगली वीडियो लैके आप जी के सामने पेश हैगी। तो इस वीडियो में आप चल रहे लड़ी के पंजाब यूनिवर्सिटी चंडीगढ़ की बीए के चौथे सेमेस्टर की पाठ पुस्तक है जो जिसका नाम है छे छल। इस विच दर्ज पहला एकांगी है दुल्हन जिसनों असी इन विन पढ़ चुके हैगे हैं। तो अज इस दे नाल संबंधित महत्वपूर्ण प्रश्न जो कि प्रीख्या की दृष्टि तो बहुत महत्वपूर्ण है, 10 नंबर का प्रश्न है जिदे विच दसना है असी विशा दसना अते संखेप सार दसना हैगा। तो यह तुहाडा 10 नंबर का प्रश्न हुंदा इसलिए बड़ा इंपोर्टेंट हैगा। तो आप इस बारे पढ़ांगे। तो आप पहला भी गल की थी कि दुल्हन एकांगी जड़ा है ईश्वर चंद्र नंदा द्वारा पंजाबी साहित्य दे विच रंगमंच दीयां लोड़ां नूं मुख रख के लिखिया गया सब तो पलेठा एकांगी है। पहला एकांगी इसनों आप पलेठा एकांगी भी कह सकते हैं। इसकी रचना 1913 हुई अते इह एकांगीकार ने अपने समय दीयां सुधारक लहरां तो प्रभावित होकर लिखिया। सुधारक लहरां का की मतलब हुंदा है भी कुछ लहरां जिहियां हुंदियां ने जिहड़े समाज दे विच चल रहियां कुरीतियां नूं दूर करन दे लई चलदियां ने, तां उहनां तों प्रभावित होकर फिर यह लेखक ने यह लिखिया हैगा। क्योंकि उस समय जिहड़ा है लड़कियां दे विआहां दी जिहड़ी हैगी सी उह अणजोड़ विआह आम सी। ठीक है, इसका विशा साढ़े समाज में गरीबी ते करजे हेठां दबे लोगों दीयां धीआं दा विआह करन दी समस्या है जिस करके उहनां नूं धीआं दे पैसे लैणे पैंदे हन जां फिर बालड़ियां नूं बुढ़िआं दे नाल विआउणा पैंदा है। हुण इहदे विच आम तौर ते इह कहा जांदा वी वार मिलदा कई वार तां जां घर मिलदा है। मतलब जेकर वार चंगा है तां घर लई वधीआ हुंदा, जे घर चंगा है तां वार उहदी उमर वगैरह जिवें इहदे विच इस अकांगी च आपां पढ़िआ ही हैगा साढ़े दा सारा, तां उस समस्या बारे गल की हैगी है। एकांगी विच असीं वेखदे हैगे हाँ कि हुशियारचंद ते उसकी कौरां पति पत्नी ने, मेलो उन्हां दी 17-18 वरियां की धी है अते लाजो 6-7 वरियां की। कौरां बैठी चरखा कत रही है, मेलो फुलकारी कढ रही है अते लाजो गुड्डियां नाल खेड रही है। इस समय एक गुआंढण बुढ़ी आउंदी है तां कौरां उस दीआं धीआं दे विआह की गल छेड़दी है ते इस गल ते दुख प्रगट करती है कि लोग अजकल कुड़ियां नूं छोटी उम्र विच नहीं सगों 17-18 वरियां दी होण ते विआउंदे हन। बुढ़ी उस दी गल नाल सहमति प्रगट करदिआं कहिंदी है कि इह सारा कीड़ा मर्दां दे दिमाग दा है, अजकल तीवियां दी तां कोई सुणदा ही नहीं। कौरां दसदी है कि उस दी धी मेलो नूं 18वां वड़ा चढ़न वाला है पर उस दे प्यो नूं अजे तक घेसल मारी होई। घेसल मारी हुंदा है वी उहने सुस्ती पाई होई है वी अजे तक उहने इस काम वल गल वल ध्यान नहीं दिता। बुढ़ी कहती है कि जेकर वह रता जोर दे के कहे तो आपे ही इस काम वल ध्यान देवेगा। बुढ़ी यह भी कहती है कि हाल की घड़ी तो विआह करन तो डके गए हैं क्योंकि पंडताणी के कहन अनुसार कल तो संगत पै जानी है। संगत बारे आप पहला ही गल की हैगी है कि जिवें बादशाह ने जिवें तारा चढ़ना हुंदा तारा डुबना हुंदा इस तरह का कोई शगन हुंदा है जिस दे विच शुभ कार्ज फिर नहीं किए जाते। इन्ने नूं हुशियारचंद आ जाता है तो बुढ़ी चली जाती है। कौरां हुशियारचंद नूं पुछदी है कि मेलो दे साक बारे राजे नूं जंटपुरे भेजा सी। हुण राजा दा मतलब कि इत्थे नाई नूं राजा कहिंदे ने, ठीक है, उत्थों की पता आया है। हुशियारचंद कहिंदा है कि उह कम बण गया है। हुशियारचंद जंटपुरे वाले वरदी अते उसदे वड्डे खानदान दी राजे के तारीफ करदा है। यह सुन के कौरां बड़ी खुश हुंदी है ते उह समझदी है कि यह रिश्ता लभण नाल उसदे सिरों दिन रात का फिक्र लथ गया है। कौरां मुंडे की उम्र आदि बारे कुछ होर जानना चाहती हैगी। कौरां मुंडे की उम्र बारे कुछ होर जानना चाहती है। हुशियारचंद के इशारे ते वह मेलो नूं पंडताणी नूं सद्दण दे लई भेज दिंदी है। हुण कहण दा भाव की है, वह मेलो दे सामने गल्लां नहीं करनियां चाहती। इस समय गुड्डियां पटोले खेड रही लाजो मेलो की फुलकारी चुके आप कढ़नी शुरू कर दिंदी है पर कौरां उसनूं अपनी भैण कोलों सीखण लई कहिंदी है ते लाजो रोकदिआं रोकदिआं भी पीढ़ी तों बैठ के फुलकारी कढ़न लग पैंदी है।
ਹੁਣ ਕੌਰਾਂ ਨੂੰ ਹੁਸ਼ਿਆਰਚੰਦ ਤੋਂ ਪਤਾ ਲੱਗਦਾ ਹੈ ਕਿ ਮੁੰਡਾ ਦੁਹਾਜੂ ਹੈ ਅਤੇ ਉਸਦੇ ਦੋ ਮੁੰਡੇ ਅਤੇ ਇੱਕ ਕੁੜੀ ਹੈ। ਕੌਰਾਂ ਇਹ ਗੱਲਾਂ ਸੁਣ ਕੇ ਨਿਰਾਸ਼ ਹੁੰਦੀ ਹੈ ਅਤੇ ਕਹਿੰਦੀ ਹੈ ਕਿ ਇਸ ਬਾਰੇ ਲੋਕ ਕਈ ਗੱਲਾਂ ਕਰਨਗੇ, ਪਰ ਹੁਸ਼ਿਆਰਚੰਦ ਉਸ ਨੂੰ ਇਹ ਕਹਿ ਕੇ ਚੁੱਪ ਕਰਾ ਦਿੰਦਾ ਹੈ ਕਿ ਮੁੰਡਾ ਕਚਹਿਰੀ ਵਿੱਚ ਨਾਜ਼ਰ ਰਿਹਾ ਹੈ। ਨਾਜ਼ਰ ਹੁੰਦਾ ਵੀ ਇੱਕ ਚੰਗੀ ਜਿਹੜਾ ਹੈ ਪੋਸਟ 'ਤੇ ਉੱਤੇ ਰਿਹਾ ਹੈ ਅਤੇ ਘਰ ਬਹੁਤ ਖਾਂਦਾ ਪੀਂਦਾ ਹੈ। ਉਹ ਉਸ ਨੂੰ ਦੱਸਦਾ ਹੈ ਕਿ ਸਾਡੀਆਂ ਜਾਤਾਂ ਵੀ ਰਲਦੀਆਂ ਮਿਲਦੀਆਂ ਨੇ। ਕੌਰਾਂ ਅਣਚਾਹੁੰਦਿਆਂ ਵੀ ਇਸ ਰਿਸ਼ਤੇ ਨੂੰ ਚੰਗਾ ਹੀ ਸਮਝ ਲੈਂਦੀ ਹੈ। ਇੰਨੇ ਨੂੰ ਬਾਹਰੋਂ ਪਿੰਡ ਦੀ ਨੈਣ ਆਪਣੀ ਧੀ ਦੇ ਘਰ ਲੜਕਾ ਹੋਣ ਦੀ ਖੁਸ਼ੀ ਵਿੱਚ ਭਾਜੀ ਦੇਣ ਆ ਜਾਂਦੀ ਹੈ। ਭਾਜੀ ਮਤਲਬ ਲੱਡੂ ਵਗੈਰਾ, ਠੀਕ ਹੈ। ਉਹ ਕੌਰਾਂ ਨਾਲ ਮੇਲੋ ਦੇ ਵਿਆਹ ਦੀ ਗੱਲ ਛੇੜਦੀ ਹੈ ਤਾਂ ਕੌਰਾਂ ਉਸ ਨੂੰ ਜੰਡਪੁਰੇ ਵਿਖੇ ਰੱਜੇ ਪੁੱਜੇ ਘਰ ਦਾ ਮੁੰਡਾ ਲੱਭ ਜਾਣ ਬਾਰੇ ਦੱਸਦੀ ਹੈਗੀ ਹੈ। ਜੰਡਪੁਰਾ ਨੈਣ ਦੇ ਪੇਕਿਆਂ ਦੇ ਪਿੰਡ ਦੇ ਕੋਲ ਸੀਗਾ। ਉਸਨੇ ਦੱਸਿਆ ਕਿ ਉਹ ਉਸ ਵਰ ਨੂੰ ਜਾਣਦੀ ਹੈ ਜਿਹੜਾ ਉਹਨਾਂ ਨੇ ਲੱਭਿਆ ਹੈ। ਉਹ ਦੱਸਦੀ ਹੈ ਕਿ ਉਹ ਤਾਂ ਪੈਨਸ਼ਨ ਪਾ ਚੁੱਕਿਆ ਹੈ, ਉਸਦੇ ਦੋ ਮੁੰਡੇ ਨੌਕਰ ਹਨ ਅਤੇ ਇੱਕ ਧੀ ਦਾ ਵਿਆਹ ਉਸਨੇ ਪਿਛਲੇ ਸਾਲ ਕੀਤਾ ਹੈ। ਇਹ ਸੁਣ ਕੇ ਕੌਰਾਂ ਬੜੀ ਹੈਰਾਨ ਅਤੇ ਦੁਖੀ ਹੁੰਦੀ ਹੈ। ਨੈਣ ਦੱਸਦੀ ਹੈ ਕਿ ਉਸਨੂੰ ਆਪਣੇ ਪੇਕਿਆਂ ਤੋਂ ਪਤਾ ਲੱਗਾ ਸੀ ਕਿ ਪਿਓ ਪੁੱਤਰਾਂ ਵਿੱਚ ਝਗੜਾ ਹੋ ਗਿਆ ਸੀ ਅਤੇ ਉਹਨਾਂ ਦਾ ਪਿਓ ਵੀ ਜਿਹੜਾ ਹੈ ਜੰਝੇ ਚੜ੍ਹ ਕੇ ਨਵਾਂ ਵਿਆਹ ਕਰਨਾ ਚਾਹੁੰਦਾ ਹੈ ਤਾਂ ਜੋ ਉਸਦੇ ਪਹਿਲੇ ਪੁੱਤਰ ਉਸਦੀ ਜਾਇਦਾਦ ਛੇਤੀ ਨਾਲ ਸਾਰੀ ਨਾ ਸੰਭਾਲ ਲੈਣ। ਇਹ ਸੁਣ ਕੇ ਕੌਰਾਂ ਦਾ ਮਨ ਬੜਾ ਖਰਾਬ ਹੁੰਦਾ ਹੈ। ਉਹ ਨੈਣ ਨੂੰ ਕਹਿੰਦੀ ਹੈ ਕਿ ਉਹ ਇਹ ਗੱਲ ਕਿਸੇ ਨੂੰ ਦੱਸੇ ਨਾ। ਕੌਰਾਂ ਇਹ ਸੋਚ ਕੇ ਸੁੱਖ ਦਾ ਸਾਹ ਲੈਂਦੀ ਹੈ ਕਿ ਅਜੇ ਉਹਨਾਂ ਨੇ ਉਸਨੂੰ ਸ਼ਗਨ ਨਹੀਂ ਭੇਜਿਆ। ਹੁਣ ਮਤਲਬ ਕਹਿਣ ਦਾ ਕੌਰਾਂ ਦਾ ਤਾਂ ਮਤਲਬ ਇਹ ਸੀਗਾ ਵੀ ਸ਼ਾਇਦ ਉਹਨਾਂ ਨੇ ਅਜੇ ਸ਼ਗਨ ਨਹੀਂ ਭੇਜਿਆ, ਸਿਰਫ ਅਜੇ ਗੱਲ ਹੀ ਚੱਲਦੀ ਹੈਗੀ ਹੈ, ਜਦਕਿ ਉਹਨੂੰ ਪਤਾ ਨਹੀਂ ਸੀ ਕਿ ਉਹਦੇ ਪਤੀ ਨੇ ਤਾਂ ਸਾਰੇ ਦਾ ਸਾਰਾ ਪ੍ਰਬੰਧ ਕਰ ਲਿਆ ਸੀਗਾ। ਜਦੋਂ ਹੁਸ਼ਿਆਰਚੰਦ ਘਰ ਵੜਦਾ ਹੈ ਤਾਂ ਕੌਰਾਂ ਉਸ ਨਾਲ ਲੜਦੀ ਹੈ ਕਿ ਉਸਨੂੰ ਠੀਕ ਗੱਲ ਨਹੀਂ ਦੱਸਦਾ। ਉਹ ਜੰਡਪੁਰੇ ਕੁੜੀ ਦਾ ਰਿਸ਼ਤਾ ਕਰਨ ਤੋਂ ਸਾਫ ਇਨਕਾਰ ਕਰ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਆਪਣੀ ਮੋਰਨੀ ਵਰਗੀ ਧੀ ਬੁੱਢੇ 'ਤੇ ਲੜ ਨਹੀਂ ਲਾਉਣੀ। ਇਹ ਸੁਣ ਕੇ ਹੁਸ਼ਿਆਰਚੰਦ ਖਫਾ ਹੁੰਦਾ ਹੈ। ਉਹ ਕੌਰਾਂ ਦੀ ਰਤੀ ਪ੍ਰਵਾਹ ਨਹੀਂ ਕਰਦਾ ਅਤੇ ਉਸਨੂੰ ਕਹਿੰਦਾ ਹੈ ਕਿ ਉਸਨੇ ਤਾਂ ਵਿਆਹ ਦੀਆਂ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ ਅਤੇ ਅੱਜ ਰਾਤ ਹੀ ਲਾਵਾਂ ਹੋ ਜਾਣੀਆਂ ਨੇ। ਇਹ ਸੁਣ ਕੇ ਕੌਰਾਂ ਉਸਨੂੰ ਬਹੁਤ ਬੁਰਾ ਭਲਾ ਕਹਿੰਦੀ ਹੈ ਅਤੇ ਉਸਦੇ ਸਿਰ ਚੜ੍ਹ ਕੇ ਮਰਨ ਦੇ ਡਰਾਵੇ ਦਿੰਦੀ ਹੈ। ਫਿਰ ਹੁਸ਼ਿਆਰਚੰਦ ਘਰ ਦੀ ਗਰੀਬੀ ਅਤੇ ਕਰਜ਼ੇ ਬਾਰੇ ਗੱਲਾਂ ਕਰਦਾ ਹੋਇਆ ਉਸਨੂੰ ਕਹਿੰਦਾ ਹੈ ਕਿ ਉਸਨੇ ਅਜਿਹਾ ਹੀਲਾ ਸੋਚਿਆ ਹੈ ਜਿਸ ਨਾਲ ਸੱਪ ਵੀ ਮਰ ਜਾਵੇਗਾ ਅਤੇ ਸੋਟਾ ਵੀ ਨਾ ਟੁੱਟੇਗਾ। ਫਿਰ ਉਹ ਕੌਰਾਂ ਨੂੰ ਕੋਟੜੀ ਦੇ ਅੰਦਰੋਂ ਰੁਪਈਆਂ ਦੀ ਥੈਲੀ ਲਿਆ ਕੇ ਦਿਖਾਉਂਦਾ ਹੈ ਜੋ ਉਸਨੂੰ ਕੁੜੀ ਦੇਣ ਬਦਲੇ ਜੰਡਪੁਰਿਓਂ ਮਿਲੀ ਸੀ। ਕੌਰਾਂ ਰੁਪਈਏ ਵੇਖ ਕੇ ਹੁਸ਼ਿਆਰਚੰਦ ਦੀ ਵਿਰੋਧਤਾ ਕਰਨੀ ਛੱਡ ਦਿੰਦੀ ਹੈ ਅਤੇ ਵਿਆਹ ਕਰਨ ਲਈ ਤਿਆਰ ਹੋ ਜਾਂਦੇ। ਕਹਿਣ ਦਾ ਭਾਵ ਕੀ ਹੈ, ਉਹ ਉਹਨਾਂ ਦੀ ਗਰੀਬੀ ਕਰਕੇ ਕਰਜ਼ੇ ਕਰਕੇ ਫਿਰ ਜਿਹੜੀ ਕੌਰਾਂ ਹੈ ਉਹ ਪਹਿਲਾਂ ਅਸਹਿਮਤ ਹੁੰਦੀ ਹੈ ਪਰ ਫਿਰ ਉਹ ਮਜਬੂਰੀ ਵੱਸ ਉਹਦੇ ਨਾਲ ਸਹਿਮਤ ਹੋ ਜਾਂਦੀ ਹੈਗੀ ਹੈ। ਇਸ ਪਿੱਛੋਂ ਹੁਸ਼ਿਆਰਚੰਦ ਜੰਝ ਦਾ ਪਤਾ ਕਰਨ ਚਲਿਆ ਜਾਂਦਾ ਹੈ ਅਤੇ ਲਾਜੋ ਅਤੇ ਕੌਰਾਂ ਵੀ ਘਰੋਂ ਚਲੀਆਂ ਜਾਂਦੀਆਂ ਹਨ। ਮੇਲੋ ਨੇ ਮਾਂ ਪਿਓ ਦੇ ਝਗੜੇ ਤੋਂ ਵਿਆਹ ਦੀਆਂ ਗੱਲਾਂ ਸੁਣੀਆਂ ਸਨ ਪਰ ਉਸਨੂੰ ਇਹ ਸਮਝ ਨਹੀਂ ਸੀ ਲੱਗੀ ਕਿ ਵਿਆਹ ਕਿਸ ਦਾ ਹੋ ਰਿਹਾ ਹੈ। ਇੰਨੇ ਨੂੰ ਉਸਦੀ ਸਹੇਲੀ ਬਸੰਤੋ ਆ ਜਾਂਦੀ ਹੈ ਜੋ ਨੈਣ ਦੇ ਮੂੰਹੋਂ ਸਭ ਕੁਝ ਸੁਣ ਕੇ ਆਈ ਹੈ। ਉਹ ਮੇਲੋ ਨੂੰ ਸਾਰੀਆਂ ਗੱਲਾਂ ਦੱਸ ਦਿੰਦੀ ਹੈ ਅਤੇ ਨਾਲ ਹੀ ਇਹ ਵੀ ਦੱਸ ਦਿੰਦੀ ਹੈ ਕਿ ਜਿਸ ਨਾਲ ਉਸਦਾ ਵਿਆਹ ਹੋ ਰਿਹਾ ਹੈ ਉਹ ਪੁੱਤਾਂ ਪੋਤਰਿਆਂ ਵਾਲਾ ਹੈ ਅਤੇ ਉਹ ਤਾਂ ਬੁੱਢਾ ਹੈ। ਇਹ ਸੁਣ ਕੇ ਮੇਲੋ ਬੜੀ ਦੁਖੀ ਹੁੰਦੀ ਹੈ ਅਤੇ ਉਹ ਆਤਮਘਾਤ ਕਰ ਲੈਣ ਦੀਆਂ ਗੱਲਾਂ ਕਰਦੀ ਹੈ। ਬਸੰਤੋ ਉਸਨੂੰ ਅਜਿਹਾ ਕਰਨ ਤੋਂ ਰੋਕਦੀ ਹੈ ਅਤੇ ਉਸਨੂੰ ਮੂੰਹ 'ਤੇ ਚੁੰਨੀ ਕਰਕੇ ਮਾਸੀ ਦੇ ਪਿੰਡ ਨੱਠ ਜਾਣ ਦੀ ਸਲਾਹ ਦਿੰਦੀ ਹੈ। ਉਹ ਮੇਲੋ ਨੂੰ ਬਦੋ ਬਦੀ ਖਿੱਚ ਕੇ ਲੈ ਜਾਂਦੀ ਹੈ। ਫਿਰ ਹੁਸ਼ਿਆਰਚੰਦ ਆ ਜਾਂਦਾ ਹੈ ਅਤੇ ਉਹ ਕੌਰਾਂ ਨੂੰ ਦੱਸਦਾ ਹੈ ਕਿ ਜੰਝ ਆ ਗਈ ਹੈ। ਕੌਰਾਂ ਸੰਦੂਕ ਵਿੱਚੋਂ ਲਾਲ ਸਾਲੂ ਕੱਢ ਕੇ ਆਪਣੇ ਉੱਪਰ ਲੈਂਦੀ ਹੈ। ਇੰਨੇ ਨੂੰ ਪਾਂਧਾ ਆ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਉਹ ਜਲਦੀ ਕਰਨ। ਹੁਸ਼ਿਆਰਚੰਦ ਕੌਰਾਂ ਨੂੰ ਕਹਿੰਦਾ ਹੈ ਕਿ ਉਹ ਜਲਦੀ ਜਲਦੀ ਕੁੜੀ ਨੂੰ ਤਿਆਰ ਕਰੇ। ਕੌਰਾਂ ਮੇਲੋ ਨੂੰ ਘਰ ਦੇ ਅੰਦਰ ਬਾਹਰ ਲੱਭਦੀ ਫਿਰਦੀ ਹੈ ਪਰ ਉਹ ਉਸਨੂੰ ਕਿਧਰੇ ਨਹੀਂ ਦਿਸਦੀ। ਉਹ ਬੜੀ ਹੈਰਾਨ ਅਤੇ ਪਰੇਸ਼ਾਨ ਹੁੰਦੀ ਹੈ। ਹੁਸ਼ਿਆਰਚੰਦ ਕੌਰਾਂ ਨੂੰ ਮੰਦਾ ਚੰਗਾ ਬੋਲਦਾ ਹੈ। ਬਾਹਰ ਪਾਂਧਾ ਆਵਾਜ਼ਾਂ ਮਾਰਦਾ ਹੈ। ਹੁਸ਼ਿਆਰਚੰਦ ਅਤੇ ਕੌਰਾਂ ਬੜੇ ਪਰੇਸ਼ਾਨ ਹੁੰਦੇ ਨੇ। ਕੌਰਾਂ ਮੇਲੋ ਨੂੰ ਘਰੋਂ ਨੱਸ ਗਈ ਸਮਝ ਕੇ ਬੁਰਾ ਭਲਾ ਕਹਿੰਦੀ ਹੈ। ਹੁਸ਼ਿਆਰਚੰਦ ਬੇੜਾ ਟਪਾਉਣ ਲਈ ਗੁੱਡੀਆਂ ਪਟੋਲੇ ਖੇਡਦੀ ਲਾਜੋ ਉੱਪਰ ਲਾਵਾਂ ਵਾਲੀ ਚੁੰਨੀ ਪਾ ਕੇ ਚੁੱਕ ਲਿਆਉਂਦਾ ਹੈ। ਕੌਰਾਂ ਉਸਦਾ ਵਿਰੋਧ ਕਰਦੀ ਹੈ ਅਤੇ ਬੁਰਾ ਭਲਾ ਬੋਲਦੀ ਹੈ ਪਰ ਵਿਅਰਥ। ਇਸ ਪ੍ਰਕਾਰ ਅਸੀਂ ਵੇਖਦੇ ਹੈਗੇ ਹਾਂ ਕਿ ਇਸ ਇਕਾਂਗੀ ਦੇ ਵਿੱਚ ਇਕਾਂਗੀਕਾਰ ਨੇ ਆਪਣੇ ਸਮੇਂ ਦੀ ਗਰੀਬੀ ਮਾਰੇ ਲੋਕਾਂ ਦੁਆਰਾ ਪੈਸੇ ਲੈ ਕੇ ਧੀਆਂ ਨੂੰ ਵਿਆਹੁਣ ਦੀ ਸਮੱਸਿਆ ਨੂੰ ਪੇਸ਼ ਕੀਤਾ ਹੈ ਜਿਸ ਦਾ ਸਿੱਟਾ ਅਣਜੋੜ ਵਿਆਹ ਦੇ ਰੂਪ ਵਿੱਚ ਨਿਕਲਦਾ ਹੈਗਾ।
ਅਤੇ ਅਸੀਂ ਦੇਖਦੇ ਹੈਗੇ ਹਾਂ ਕਿ ਇਸ ਨਾਵਲ ਦਾ ਵਿਸ਼ਾ ਜਿਹੜਾ ਹੈ ਅਣਜੁੜ ਵਿਆਹ ਹੈਗਾ ਅਤੇ ਬਹੁਤ ਹੀ ਸਾਰਥਿਕ ਵਿਸ਼ਾ ਸੀ ਉਸ ਸਮੇਂ ਅਤੇ ਹੁਣ ਆਪਾਂ ਇਸ ਦੇ ਨਾਲ ਸੰਬੰਧਿਤ ਹੋਰ ਪ੍ਰਸ਼ਨਾਂ ਦੇ ਉੱਤਰ ਵਾਚਦੇ ਹੈਗੇ ਹਾਂ। ਹੁਣ ਆਪਾਂ ਇਸ ਦੇ ਨਾਲ ਸੰਬੰਧਿਤ ਜਿਹੜੇ ਪਾਤਰ ਚਿੱਤਰਣ ਹੈਗੇ ਨੇ ਇਹ ਵੀ ਵਾਚਣੇ ਜ਼ਰੂਰੀ ਹੈਗੇ ਨੇ। ਆਪਾਂ ਮੁੱਖ ਤੌਰ 'ਤੇ ਦੋ ਹੀ ਪਾਤਰ ਨੇ ਅਤੇ ਮੁੱਖ ਜੋ ਹੁਸ਼ਿਆਰਚੰਦ ਅਤੇ ਕੌਰਾਂ ਆਪਾਂ ਇਹਦੇ ਬਾਰੇ ਹੀ ਗੱਲ ਕਰਾਂਗੇ ਕਿਉਂਕਿ ਬਾਕੀ ਗੌਣ ਪਾਤਰ ਹੈਗੇ ਨੇ ਇਹਨਾਂ ਬਾਰੇ ਆਪਾਂ ਸੰਖੇਪ ਦੇ ਵਿੱਚ ਵੀ ਪੜ੍ਹ ਸਕਦੇ ਹੈਗੇ ਹਾਂ। ਤਾਂ ਹੁਸ਼ਿਆਰਚੰਦ, ਹੁਸ਼ਿਆਰਚੰਦ ਦੀ ਜਾਣ ਪਛਾਣ ਇਸ ਤਰ੍ਹਾਂ ਹੈਗੀ ਹੈ। ਹੁਸ਼ਿਆਰਚੰਦ ਦੁਲਹਨ ਇਕਾਂਗੀ ਦਾ ਮਹੱਤਵਪੂਰਨ ਪਾਤਰ ਹੈ। ਉਹ ਕੌਰਾਂ ਦਾ ਪਤੀ ਅਤੇ ਮੇਲੋ ਅਤੇ ਲਾਜੋ ਦਾ ਪਿਓ ਹੈ। ਉਹ ਇੱਕ ਗਰੀਬ ਅਤੇ ਕਰਜ਼ਾਈ ਵਿਅਕਤੀ ਹੈ। ਉਹ ਆਪਣਾ ਮਤਲਬ ਸਿੱਧਾ ਕਰਨ ਲਈ ਲਾਲਚੀ ਅਤੇ ਕਰਨ ਵਾਲਾ ਹੈ, ਲਾਲਚੀ ਹੈ, ਢੀਠ ਹੈ, ਪਤਨੀ ਦੀ ਪਰਵਾਹ ਨਹੀਂ ਕਰਦਾ ਅਤੇ ਆਪ ਹੁਦਰਾ ਅਤੇ ਵਾਤਸਲ ਪਿਆਰ ਤੋਂ ਸੱਖਣਾ ਵਿਅਕਤੀ ਹੈ। ਵਾਤਸਲ ਪਿਆਰ ਹੁੰਦਾ ਧੀਆਂ ਪੁੱਤਰਾਂ ਦੇ ਪਿਆਰ ਦੀ ਭਾਵਨਾ ਤੋਂ ਸੱਖਣਾ ਵਿਅਕਤੀ ਹੈ। ਹੇਠਾਂ ਅਸੀਂ ਉਸਦੇ ਸੁਭਾਅ ਦੀਆਂ ਗੁਣਾਂ ਦੀ ਬਾਰੇ ਜਿਹੜਾ ਹੈ ਇਕਾਂਗੀ ਵਿੱਚ ਉਦਾਹਰਣਾਂ ਦੇ ਕੇ ਗੱਲ ਕਰਦੇ ਹੈਗੇ ਹਾਂ। ਆਪਣਾ ਮਤਲਬ ਸਿੱਧਾ ਕਰਨ ਵਾਲਾ, ਲਾਲਚੀ ਅਤੇ ਢੀਠ। ਹੁਸ਼ਿਆਰਚੰਦ ਆਪਣਾ ਮਤਲਬ ਸਿੱਧਾ ਕਰਨ ਵਾਲਾ ਅਤੇ ਲਾਲਚੀ ਵਿਅਕਤੀ ਹੈ। ਭਾਵੇਂ ਉਸਦੇ ਸੁਭਾਅ ਦੇ ਇਸ ਦੋਸ਼ ਦਾ ਕਾਰਨ ਉਸਦੀ ਗਰੀਬੀ ਅਤੇ ਉਸਦਾ ਕਰਜ਼ਾਈ ਹੋਣਾ ਹੀ ਹੈ। ਉਹ ਇਸ ਗੱਲ ਦੀ ਬਿਲਕੁਲ ਪਰਵਾਹ ਨਹੀਂ ਕਰਦਾ ਕਿ ਜੇਕਰ ਉਸਨੇ ਆਪਣੀ ਮੁਟਿਆਰ ਧੀ ਪੁੱਤਾਂ ਪੋਤਰਿਆਂ ਵਾਲੇ ਬੁੱਢੇ ਦਹਾਜੂ ਨਾਲ ਵਿਆਹ ਦਿੱਤੀ ਤਾਂ ਅੰਗ ਸਾਕ ਕੀ ਕਹਿਣਗੇ। ਉਹ ਇਸ ਮਾਮਲੇ ਵਿੱਚ ਕਾਫ਼ੀ ਢੀਠ ਹੈ। ਉਹ ਕੌਰਾਂ ਨੂੰ ਕਹਿੰਦਾ ਹੈ, ਗੋਲੀ ਮਾਰ ਅੰਗਾਂ ਸਾਕਾਂ ਨੂੰ। ਅੰਗਾਂ ਸਾਕਾਂ ਦਾ ਮਤਲਬ ਹੁੰਦਾ ਰਿਸ਼ਤੇਦਾਰ। ਖਾਣ ਨੂੰ ਦੇ ਜਾਂਦੇ ਨੇ ਸਾਨੂੰ ਕਦੇ ਉਹ। ਆਪਣੀ ਇਸ ਰੁਚੀ ਕਾਰਨ ਹੀ ਅਤੇ ਆਪਣੇ ਲਾਲਚੀ ਸੁਭਾਅ ਕਰਕੇ ਹੀ ਉਹ ਬੁੱਢੇ ਦਹਾਜੂ ਤੋਂ ਧੀ ਦੇ ਪੈਸੇ ਲੈ ਲੈਂਦਾ ਹੈ ਅਤੇ ਕੌਰਾਂ ਨੂੰ ਕਹਿੰਦਾ ਹੈ, ਅਸੀਂ ਕੋਈ ਐਡੀ ਅਨੋਖੀ ਗੱਲ ਕੀਤੀ ਹੈ। ਲੱਭੂ ਸ਼ਾਹ ਨੇ ਵਹੁਟੀ ਲਿਆਂਦੀ ਸੀ ਅਤੇ ਰੁਪਈਆ ਤੋਲ ਕੇ ਲੈ ਕੇ ਆਇਆ ਸੀ। ਕਹਿਣ ਦਾ ਭਾਵ ਕਿ ਉਹ ਆਪਣੀ ਗਲਤ ਗੱਲ ਨੂੰ ਸਹੀ ਠਹਿਰਾਉਣ ਦੇ ਲਈ ਲੋਕਾਂ ਦੀਆਂ ਉਦਾਹਰਣਾਂ ਦੇ ਕੇ ਆਪਣੀ ਪਤਨੀ ਨੂੰ ਜਿਹੜਾ ਹੈ ਆਪਣੇ ਇਸ ਕੰਮ ਦੇ ਵਿੱਚ ਵੀ ਰਾਜ਼ੀ ਕਰ ਲੈਂਦਾ ਹੈ। ਪਤਨੀ ਦੀ ਪਰਵਾਹ ਨਾ ਕਰਨ ਵਾਲਾ ਅਤੇ ਆਪ ਖੁਦਰਾ, ਹੁਸ਼ਿਆਰਚੰਦ ਇੱਕ ਆਪ ਖੁਦਰਾ ਵਿਅਕਤੀ ਹੈ। ਉਹ ਧੀ ਦੇ ਵਿਆਹ ਦੇ ਮਾਮਲੇ ਵਿੱਚ ਕੌਰਾਂ ਦੇ ਵਿਰੋਧ ਦੀ ਰਤਾ ਪਰਵਾਹ ਨਹੀਂ ਕਰਦਾ ਅਤੇ ਉਸ ਤੋਂ ਚੋਰੀ ਮੇਲੋ ਦੇ ਵਿਆਹ ਦੀਆਂ ਤਿਆਰੀਆਂ ਕਰ ਲੈਂਦਾ ਹੈ ਅਤੇ ਮਗਰੋਂ ਜਦੋਂ ਮੇਲੋ ਘਰ ਵਿੱਚ ਨਹੀਂ ਮਿਲਦੀ ਤਾਂ ਉਹ ਕੌਰਾਂ ਦੇ ਰੋਣ ਕਰਨਾਉਣ ਅਤੇ ਵਿਰੋਧ ਦੇ ਬਾਵਜੂਦ ਗੁੱਡੀਆਂ ਪਟੋਲਿਆਂ ਨਾਲ ਖੇਡਦੀ ਆਪਣੀ ਛੋਟੀ ਜਿਹੀ ਧੀ ਲਾਜੋ ਨੂੰ ਪੁੱਤਾਂ ਪੋਤਰਿਆਂ ਵਾਲੇ ਬੁੱਢੇ ਦਹਾਜੂ ਨਾਲ ਵਿਆਹੁਣ ਦੇ ਲਈ ਚੁੱਕ ਕੇ ਲੈ ਜਾਂਦਾ ਹੈ। ਵਾਤਸਲ ਪਿਆਰ ਤੋਂ ਸੱਖਣਾ, ਇਕਾਂਗੀ ਵਿੱਚ ਉਸਦਾ ਸਾਰਾ ਰੋਲ ਜਿਹੜਾ ਹੈ ਇਸ ਪ੍ਰਕਾਰ ਦਾ ਹੈ ਕਿ ਉਹ ਵਾਤਸਲ ਪਿਆਰ ਤੋਂ ਸੱਖਣਾ ਜਿਹਾ ਪ੍ਰਤੀਤ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਸਦਾ ਨਾ ਮੇਲੋ ਨਾਲ ਕੋਈ ਪਿਆਰ ਸੀ ਅਤੇ ਨਾ ਹੀ ਲਾਜੋ ਨਾਲ। ਇਸ ਤੋਂ ਇਲਾਵਾ ਉਸਦਾ ਜਿਹੜਾ ਸੁਭਾਅ ਹੈ, ਇੱਕ ਹੋਰ ਪੁਆਇੰਟ ਵੀ ਅਸੀਂ ਬਣਾ ਸਕਦੇ ਹੈਗੇ ਹਾਂ ਕਿ ਉਹ ਹਰ ਸਮੇਂ ਦੂਜਿਆਂ ਵਿੱਚ ਨੁਕਸ ਕੱਢਦਾ ਹੈ। ਜਿਵੇਂ ਉਹ ਹਰ ਗੱਲ ਦੇ ਵਿੱਚ ਆਪਣੀ ਪਤਨੀ ਨੂੰ ਜਾਂ ਇਸਤਰੀਆਂ ਦੇ ਖਿਲਾਫ ਬੋਲਦਾ ਰਹਿੰਦਾ ਹੈਗਾ ਅਤੇ ਇਸ ਤਰ੍ਹਾਂ ਉਹਦਾ ਸੁਭਾਅ ਬਹੁਤਾ ਵਧੀਆ ਨਹੀਂ ਹੈਗਾ। ਹੁਣ ਦੂਸਰਾ ਪਾਤਰ ਹੈ ਕੌਰਾਂ। ਹੁਣ ਜਾਣ ਪਛਾਣ, ਕੌਰਾਂ ਦੁਲਹਨ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਹ ਹੁਸ਼ਿਆਰਚੰਦ ਦੀ ਪਤਨੀ ਹੈ ਅਤੇ ਮੇਲੋ ਅਤੇ ਲਾਜੋ ਦੀ ਮਾਂ ਹੈ। ਉਹ ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ ਦੇ ਪੱਖ ਵਿੱਚ ਸੀ। ਧੀ ਨੂੰ ਬੁੱਢੇ ਨਾਲ ਵਿਆਹੁਣ ਦੇ ਵਿਰੁੱਧ ਹੈ, ਪਰ ਗਰੀਬੀ ਕਰਕੇ ਮਜਬੂਰ, ਨਮੋਸ਼ੀ ਤੋਂ ਡਰਨ ਵਾਲੀ, ਵਾਤਸਲ ਪਿਆਰ ਨਾਲ ਭਰਪੂਰ ਅਤੇ ਪਤੀ ਸਾਹਮਣੇ ਬਿਲਕੁਲ ਬੇਵਸ ਇਸਤਰੀ ਹੈਗੀ ਹੈ। ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ ਦੇ ਪੱਖ ਵਿੱਚ ਉਹ ਕੁੜੀਆਂ ਨੂੰ ਛੋਟੀ ਉਮਰ ਵਿੱਚ ਵਿਆਹੁਣ ਦੇ ਪੱਖ ਵਿੱਚ ਹੈ। ਉਹ ਘਰ ਵਿੱਚ ਆਈ ਗੁਆਂਢਣ ਅੱਗੇ ਜ਼ਮਾਨੇ ਦੀ ਸਰੁਚੀ ਉੱਪਰ ਦੁੱਖ ਪ੍ਰਗਟ ਕਰਦੀ ਹੈ ਕਿ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਵੱਡੀ ਉਮਰ ਦੀਆਂ ਕਰਕੇ ਵਿਆਹੁਣ ਲੱਗ ਪਏ ਨੇ। ਉਹ ਆਪਣੀ ਧੀ ਮੇਲੋ ਦੇ 18 ਵਰ੍ਹਿਆਂ ਤੱਕ ਕੁਆਰੀ ਰਹਿਣ ਕਰਕੇ ਚਿੰਤਾ ਵਿੱਚ ਰਹਿੰਦੀ ਹੈ ਅਤੇ ਹਰ ਸਮੇਂ ਆਪਣੇ ਪਤੀ ਨੂੰ ਉਸ ਲਈ ਕੋਈ ਰਿਸ਼ਤਾ ਲੱਭਣ ਲਈ ਕਹਿੰਦੀ ਹੈ। ਧੀ ਨੂੰ ਬੁੱਢੇ ਨਾਲ ਵਿਆਹੁਣ ਦੇ ਵਿਰੁੱਧ ਪਰ ਮਜਬੂਰ, ਉਹ ਨਹੀਂ ਚਾਹੁੰਦੀ ਕਿ ਉਸਦੀ ਮੋਰਨੀ ਵਰਗੀ ਧੀ ਨੂੰ ਬੁੱਢੇ ਨਾਲ ਵਿਆਹਿਆ ਜਾਵੇ। ਉਹ ਪਤੀ ਦੀ ਚੋਣ ਦਾ ਡੱਟ ਕੇ ਵਿਰੋਧ ਕਰਦੀ ਹੈ ਅਤੇ ਉਹਨੂੰ ਕਹਿੰਦੀ ਹੈਗੀ ਵੀ ਮੈਂ ਆਪਣੀ ਧੀ ਨੂੰ ਲੈ ਕੇ ਉਹਦੇ ਨਾਨਕੇ ਚਲੀ ਜਾਵਾਂਗੀ, ਹੈ ਨਾ। ਪਰ ਜਦੋਂ ਉਹ ਆਪਣੀ ਪਤਨੀ ਦੇ ਮੂੰਹੋਂ ਘਰ ਦੀ ਗਰੀਬੀ ਅਤੇ ਕਰਜ਼ੇ ਦਾ ਰੋਣਾ ਸੁਣਦੀ ਹੈ ਤਾਂ ਉਹ ਮਜਬੂਰ ਹੋ ਕੇ ਵਿਆਹ ਲਈ ਤਿਆਰ ਹੋ ਜਾਂਦੀ ਹੈ। ਜਦੋਂ ਘਰ ਵਿੱਚ ਮੇਲੋ ਨਹੀਂ ਮਿਲਦੀ ਅਤੇ ਹੁਸ਼ਿਆਰਚੰਦ ਗੁੱਡੀਆਂ ਪਟੋਲਿਆਂ ਖੇਡਦੀ ਲਾਜੋ ਨੂੰ ਬੁੱਢੇ ਨਾਲ ਲਾਵਾਂ ਦੇਣ ਲਈ ਚੁੱਕ ਕੇ ਲੈ ਜਾਂਦਾ ਹੈ ਤਾਂ ਉਹ ਇਸ ਦਾ ਵਿਰੋਧ ਕਰਦੀ ਹੋਈ ਰੋਂਦੀ ਹੋਈ ਨਜ਼ਰ ਆਉਂਦੀ ਹੈ। ਇਕਾਂਗੀ ਦੇ ਅਖੀਰ ਦੇ ਵਿੱਚ ਅਸੀਂ ਦੇਖਦੇ ਹਾਂ ਨਮੋਸ਼ੀ ਤੋਂ ਡਰਨ ਵਾਲੀ, ਉਹ ਆਪਣੀ ਧੀ ਨੂੰ ਬੁੱਢੇ ਨਾਲ ਵਿਆਹ ਕੇ ਲੋਕਾਂ ਅਤੇ ਅੰਗਾਂ ਸੱਕਾਂ ਦੀਆਂ ਗੱਲਾਂ ਸੁਣਨ ਲਈ ਤਿਆਰ ਨਹੀਂ ਸੀ, ਪਰ ਉਹ ਬੇਵਸ ਅਤੇ ਮਜਬੂਰ ਹੋਈ ਸਭ ਕੁਝ ਕਰਦੀ ਹੈ। ਵਾਤਸਲ ਪਿਆਰ ਨਾਲ ਭਰਪੂਰ, ਉਹ ਆਪਣੇ ਪਤਨੀ ਹੁਸ਼ਿਆਰਚੰਦ ਨਾਲੋਂ ਆਪਣੀਆਂ ਧੀਆਂ ਲਈ ਵਧੇਰੇ ਪਿਆਰ ਰੱਖਦੀ ਹੈ ਅਤੇ ਉਹਨਾਂ ਨਾਲ ਉਸ ਨਾਲੋਂ ਜ਼ਿਆਦਾ ਵਾਤਸਲ ਪਿਆਰ ਦੇ ਨਾਲ ਭਰਪੂਰ ਹੈ। ਪਤੀ ਸਾਹਮਣੇ ਬੇਵਸ, ਭਾਵੇਂ ਕੌਰਾਂ ਆਪਣੇ ਪਤੀ ਦੇ ਜਿਹੜੇ ਹੈਗੇ ਨੇ ਜੋ ਗਲਤ ਉਹਦੇ ਫੈਸਲੇ ਸਨ ਉਹਨਾਂ ਦਾ ਵਿਰੋਧ ਤਾਂ ਕਰਦੀ ਹੈ,
ਪਰ ਉਹ ਕੇਵਲ ਗਰੀਬੀ ਅਤੇ ਕਰਜ਼ੇ ਕਰਕੇ ਹੀ ਬੇਵਸ ਨਹੀਂ, ਸਗੋਂ ਪਤੀ ਦੇ ਹੱਠ ਕਰ ਵੇਖ ਕੇ ਵੀ ਬੇਵਸ ਅਤੇ ਮਜ਼ਬੂਰ ਹੈਗੀ ਆ। ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਅਤੇ ਇਸ ਤੋਂ ਚੋਰੀ ਮੇਲੋ ਦੇ ਵਿਆਹ ਦੀ ਤਿਆਰੀ ਕਰ ਲੈਂਦਾ ਹੈ, ਜਿਸ ਬਾਰੇ ਜਾਣ ਕੇ ਫਿਰ ਕੌਰਾਂ ਬੜੀ ਦੁਖੀ ਹੁੰਦੀ ਹੈਗੀ ਆ। ਅਗਲਾ ਪਾਤਰ ਹੈ ਮੇਲੋ। ਤਾਂ ਮੇਲੋ ਦੀ ਜਾਣ ਪਛਾਣ ਇਹ ਹੈਗੀ ਆ ਕਿ ਮੇਲੋ ਦੁਲਹਨ ਇਕਾਂਗ ਵਿੱਚ ਹੁਸ਼ਿਆਰਚੰਦ ਅਤੇ ਕੌਰਾਂ ਦੀ ਧੀ ਹੈ। ਇਸ ਦੀ ਉਮਰ 17-18 ਸਾਲ ਹੈ। ਉਹ ਫੁਲਕਾਰੀ ਆਦਿ ਕਢਾਈ ਦਾ ਕੰਮ ਜਾਣਦੀ ਹੈ। ਬੁੱਢੇ ਨਾਲ ਵਿਆਹ ਕਰਾਉਣ ਤੋਂ ਆਕੀ, ਉਹ ਬੁੱਢੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਅਤੇ ਆਤਮਘਾਤ ਕਰ ਲੈਣਾ ਚਾਹੁੰਦੀ ਹੈ। ਮਗਰੋਂ ਉਹ ਆਪਣੀ ਸਹੇਲੀ ਬਸੰਤੋ ਦੀ ਸਲਾਹ ਅਨੁਸਾਰ ਘਰ ਛੱਡ ਕੇ ਚਲੀ ਜਾਂਦੀ ਹੈ। ਹੌਂਸਲੇ ਵਾਲੀ ਉਸਦਾ ਬੁੱਢੇ ਨਾਲ ਵਿਆਹ ਕਰਾਉਣ ਤੋਂ ਆਕੀ ਹੋਣਾ ਅਤੇ ਘਰੋਂ ਨਿਕਲ ਜਾਣਾ ਉਸਦੇ ਹੌਂਸਲੇ ਵਾਲੀ ਹੋਣ ਦਾ ਸਬੂਤ ਹੈ। ਅਗਲਾ ਪਾਤਰ ਹੈ ਬਸੰਤੋ। ਬਸੰਤੋ ਕੌਣ? ਬਸੰਤੋ ਕੌਰਾਂ ਦੀ ਸੱਚੀ ਅਤੇ ਹਮਦਰਦ ਸਹੇਲੀ ਹੈ। ਉਹ ਮੇਲੋ ਨੂੰ ਉਸਦੇ ਬੁੱਢੇ ਦਹਾਜੂ ਨਾਲ ਹੋ ਰਹੇ ਵਿਆਹ ਦੀ ਜਾਣਕਾਰੀ ਦਿੰਦੀ ਹੈ, ਉਸਨੂੰ ਮਜ਼ਾਕ ਕਰਦੀ ਹੈ ਅਤੇ ਫਿਰ ਉਸਦੀ ਆਤਮਘਾਤ ਕਰਨ ਦਾ ਵਿਚਾਰ ਛੱਡ ਕੇ ਚੁੱਪਚਾਪ ਘਰੋਂ ਨਿਕਲਣ ਵਿੱਚ ਸਹਾਇਤਾ ਕਰਦੀ ਹੈ ਅਤੇ ਉਹਨੂੰ ਕੀ ਕਹਿੰਦੀ ਆ ਵੀ ਆਪਣੇ ਮੂੰਹ 'ਤੇ ਚੁੰਨੀ ਲੈ ਲੈ ਅਤੇ ਆਪਣੀ ਮਾਸੀ ਕੋਲ ਹੀ ਚੱਲੀ ਆ, ਤੂੰ ਇਸ ਸਮੇਂ ਨੂੰ ਜਿਹੜਾ ਹੈ ਵਿਚਾਰ ਇਸ ਸਮੇਂ ਮਰਨਾ ਜਾਂ ਆਤਮਘਾਤ ਕਰਨਾ ਇਸ ਸਮੱਸਿਆ ਦਾ ਹੱਲ ਨਹੀਂ ਹੈਗਾ। ਅਤੇ ਅੱਗੇ ਹੈ ਅਗਲਾ ਪਾਤਰ ਹੈ ਨੈਣ। ਇਹ ਵੀ ਰੋਲ ਅਦਾ ਕਰਦੀ ਹੈ ਇਸ ਇਕਾਂਗੀ ਦੇ ਵਿੱਚ ਜਦੋਂ ਅਸੀਂ ਦੇਖਦੇ ਹੈਗੇ ਹਾਂ। ਤਾਂ ਜਾਣ ਪਛਾਣ ਇਹ ਪਿੰਡ ਦੀ ਨੈਣ ਹੈ। ਇਹ ਦੁਲਹਨ ਇਕਾਂਗੀ ਦੀ ਇੱਕ ਪਾਤਰ ਹੈ। ਕੌਰਾਂ ਇਸ ਨੂੰ ਰਾਣੀ ਕਹਿ ਕੇ ਬੁਲਾਉਂਦੀ ਹੈ। ਇਹ ਕੌਰਾਂ ਨਾਲ ਬੜੀ ਅਧੀਨਗੀ ਨਾਲ ਗੱਲ ਕਰਦੀ ਹੈ। ਦੋਤੜੇ ਦੇ ਜਨਮ ਦੀ ਖੁਸ਼ੀ ਵਿੱਚ ਉਹ ਘਰ ਘਰ ਭਾਜੀ ਬਣਦੀ ਫਿਰਦੀ ਹੈ। ਸੰਯੋਗਾਂ ਨੂੰ ਮੰਨਣ ਵਾਲੀ, ਉਹ ਮੇਲੋ ਦੇ ਬੁੱਢੇ ਦਹਾਜੂ ਨਾਲ ਰਿਸ਼ਤੇ ਨੂੰ ਸੰਯੋਗਾਂ ਦੀ ਗੱਲ ਸਮਝਦੀ ਹੈ। ਹੌਂਸਲਾ ਦੇਣ ਵਾਲੀ, ਉਹ ਜੰਡਪੁਰੇ ਦੇ ਬੁੱਢੇ ਦਹਾਜੂ ਦੀਆਂ ਗੱਲਾਂ ਸੁਣ ਕੇ ਘਬਰਾ ਰਹੀ ਕੌਰਾਂ ਨੂੰ ਹੌਂਸਲਾ ਦਿੰਦੀ ਹੈ ਵੀ ਜਦੋਂ ਆਪਣੇ ਆਪ ਹੀ ਦੱਸਦੀ ਆ ਵੀ ਉਹ ਦਹਾਜੂ ਹੈਗਾ ਜੰਡਪੁਰ ਦਾ ਜਿਹੜਾ ਰਿਸ਼ਤਾ ਮੇਲੋ ਲਈ ਲੱਭਿਆ ਗਿਆ ਹੈ, ਅਤੇ ਫਿਰ ਜਦੋਂ ਕੌਰਾਂ ਬੜੀ ਦੁਖੀ ਹੁੰਦੀ ਹੈ ਫਿਰ ਉਹ ਉਸਨੂੰ ਹੌਂਸਲਾ ਦਿੰਦੀ ਹੈ। ਗੱਲ ਨੂੰ ਪਚਾ ਕੇ ਨਾ ਰੱਖ ਸਕਣ ਵਾਲੀ, ਉਹ ਕੌਰਾਂ ਦੀ ਚੇਤਾਵਨੀ ਦੇ ਬਾਵਜੂਦ ਮੇਲੋ ਦੇ ਜੰਡਪੁਰੇ ਦੇ ਬੁੱਢੇ ਨਾਲ ਹੋਏ ਰਿਸ਼ਤੇ ਦੀ ਗੱਲ ਨੂੰ ਪਚਾ ਕੇ ਨਹੀਂ ਰੱਖ ਸਕੀ ਅਤੇ ਉਸਨੇ ਇੱਕਦਮ ਸਾਰੇ ਪਿੰਡ ਵਿੱਚ ਗੱਲ ਧਮਾ ਦਿੱਤੀ ਸੀਗੀ ਅਤੇ ਫਿਰ ਉੱਥੋਂ ਹੀ ਉਹਨੂੰ ਬਸੰਤੋ ਨੂੰ ਪਤਾ ਲੱਗਦਾ ਹੈਗਾ। ਅਤੇ ਇਸ ਤਰ੍ਹਾਂ ਇਹ ਤਾਂ ਸੀਗੇ ਕੁਝ ਪਾਤਰਾਂ ਦਾ ਪਾਤਰ ਚਿਤਰਨ, ਇਸ ਇਕਾਂਗੀ ਦਾ ਸਾਰ ਅਤੇ ਵਿਸ਼ਾ। ਉਮੀਦ ਕਰਦੀ ਹੈਗੀ ਹਾਂ ਤੁਹਾਨੂੰ ਸਮਝ ਲੱਗ ਗਏ ਹੋਣਗੇ ਅਤੇ ਤੁਸੀਂ ਜਿਹੜਾ ਹੈ ਇਹਨਾਂ ਪ੍ਰਸ਼ਨਾਂ ਨੂੰ ਬੜੇ ਚੰਗੀ ਤਰ੍ਹਾਂ ਹੱਲ ਕਰ ਲਵੋਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰਨਾ, ਆਪਣੇ ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇਕਰ ਇਸ ਚੈਨਲ 'ਤੇ ਨਵੇਂ ਆਏ ਹੈਗੇ ਹੋ ਤਾਂ ਇਸ ਚੈਨਲ ਦੀ ਪਲੇਲਿਸਟ ਹਰ ਹਾਲਤ ਵਿੱਚ ਵਾਚਣਾ, ਕਿਉਂਕਿ ਇਸ ਚੈਨਲ 'ਤੇ ਇੱਕ ਨਾਲ ਵੱਧ ਕਲਾਸਿਸ ਦਾ ਕੰਮ ਕੀਤਾ ਹੋਇਆ ਹੈਗਾ। ਹੋ ਸਕਦਾ ਹੈ ਕੋਈ ਹੋਰ ਵਿਸ਼ਾ ਵੀ ਤੁਹਾਡੇ ਲਈ ਲਾਭਦਾਇਕ ਹੋਵੇ। ਵਿਸ਼ਾ ਤਾਂ ਖੈਰ ਪੰਜਾਬੀ ਹੋਈ ਆ, ਪਰ ਹੋਰ ਕਿਸੇ ਕਲਾਸ ਦਾ ਕੰਮ ਜਾਂ ਸਮਝ ਲਓ ਅਸੀਂ ਕਹਾਂਗੇ ਵਿਆਕਰਨ, ਜੋ ਕਿ ਹਰ ਕਲਾਸ ਦੇ ਲਈ ਮਹੱਤਵਪੂਰਨ ਹੁੰਦੀ ਹੈਗੀ ਆ। ਅਤੇ ਜੇਕਰ ਵੀਡੀਓ ਤੁਹਾਡੀ ਪੜ੍ਹਾਈ ਲਈ ਲਾਭਦਾਇਕ ਹੋਈ ਤਾਂ ਫਿਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਚੈਨਲ ਦਾ ਮਾਣ ਵਧਾਉਣਾ। ਫਿਰ ਮਿਲਦੇ ਹੈਗੇ ਹਾਂ ਅਗਲੀ ਵੀਡੀਓ।